ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਚਟਣੀ ਬਣਾਉਣੀ ਵੇਖਦੇ ਹਾਂ ਕਿੱਦਾਂ ਬਣਦੀ ਆ। ਤੇ ਉਹਦੇ ਲਈ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਉਹ ਹੈਗਾ ਆਪਣੇ ਕੋਲ 25 ਗ੍ਰਾਮ ਮੈਂ ਧਨੀਆ ਲਿਆ ਆ, ਪੁਦੀਨਾ 10 ਗ੍ਰਾਮ ਹੋਊਗਾ, ਦਹੀਂ ਆ, ਮਿਰਚ, ਲਸਣ ਦੀਆਂ ਮੈਂ 3 ਗੰਢੀਆਂ ਲਈਆਂ। ਤੁਸੀਂ ਜੇ ਹੋਰ ਪਾਉਣਾ ਤਾਂ ਪਾ ਸਕਦੇ ਜੇ। ਕਾਲਾ ਲੂਣ ਤੇ ਬਾਕੀ ਆ ਲੂਣ ਆਪਣੇ ਕੋਲ ਚਿੱਟਾ ਜਿਹੜਾ ਹੁੰਦਾ ਉਹ ਵੀ ਹੈਗਾ ਆ। ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ਾਂ ਗ੍ਰਾਈਂਡ ਕਰ ਲੈਣੀਆਂ। ਸਾਰਾ ਕੁਝ ਵਿੱਚ ਪਾ ਦਿਓ। ਵਿੱਚ ਪੁਦੀਨਾ, ਲਸਣ ਵੀ ਆਪਾਂ ਵਿੱਚ ਹੀ ਪਾ ਦੇਣਾ। थोड़ा कट के पा देंगे तो वधिया गल है। मिर्च तुसीं अपनी मर्जी नाल जिन्ना तुसीं तिखा खांदे जे उस हिसाब नाल मिर्च अपनी पा लो। लूण भी नाल ही पा देना। ते इहनूं हुण आपां ग्राइंड करांगे। ज़्यादा माल पै गया। अपना थोड़ा पानी भी पावांगे। ज़्यादा पानी नहीं पाना, पानी थोड़ा ही पाना आप ये करके। एक चमचा दही का 2 पा लो करके थोड़ी जी लगी नाल सारी विच चंगी तरह मिक्स हो गई। लो जी मित्रों, चटनी अपनी बन के तैयार। लो जी, चटनी अपनी बिल्कुल रेडी आ। ਹੁਣ ਇਹ ਤੋਂ ਬਾਅਦ ਆਪਾਂ ਪਕੌੜੇ ਕੱਢਣੇ ਆ ਤੇ ਉਹਦੇ ਨਾਲ ਇਹਨੂੰ ਖਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਸਭ ਕੁਝ ਵੇਖਣ ਨੂੰ। ਪਲੀਜ਼ ਜੇ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਥੈਂਕ ਯੂ।